लो जी, अज दा व्लॉग असी मोरिंडे च खड़े है और खास गल है कि अनाज मंडी मोरिंडे दे सामने मेन रोड ते है कंग इलैक्ट्रिकल्स। शख्सियत बहुत वधिया है, इन्हां दे नाल असी कंग साहब नाल गल्लां करनियां है और एक एक गल सुनन वाली है। ध्यान नाल गौर नाल गल्लां सुनियो। एनर्जी सेवर किंग है जी, ये सब कुछ एनर्जी सेव करन दा कम कर रहे ने। दिवाली आ रही है और ग्रीन दिवाली मनाउण दे बारे असी सोच रहे हैं और ये पहले ही नित दिवाली हो रही है इन्हां दी, क्योंकि ये सारा कुछ एनर्जी सेविंग दा कम कर रहे ने। और खास गल तुहानू इन्हां दी दस दईए कि इन्हां दे कोल ई बाइक्स दी एजेंसीज भी हैं और सोलर सिस्टम दी एजेंसीज भी हैं। ई बाइक्स दे वास्ते इलैक्ट्रिसिटी चाहिदी है और सोलर सिस्टम दे नाल ही वो इलैक्ट्रिसिटी प्रोड्यूस होंदी है अते ई बाइक्स उस दे नाल चलदी है। 100% इलैक्ट्रिक जिहड़ा सिस्टम इलैक्ट्रिसिटी दी सेविंग जिहड़ी है मैं नहीं देखी, मोरिंडे दे विच देखी है जी। कंग साहब बहुत वधिया शख्सियत है, 10-15 मिनट गल्लां कीतियां जी, गल्लां करके मैं इस शख्सियत तों बहुत प्रभावित होया। सब तो वधिया गल लगी है कि बाइक्स सिर्फ ई बाइक्स ही नहीं है, सोलर दा बहुत वड्डा काम है। सन 1985 तों इन्हां दा शोरूम चल रहा है और पूरी ताक है कंग इलैक्ट्रिकल दी। बड़ी मिठ बोलड़ी जिहड़ी है शख्सियत है, गलबात करदे आ। कंग साहब साडा बल्ले बल्ले चैनल तुहाडा स्वागत करदा जी। बहुत बहुत मेहरबानी जी तुहाडे चैनल तों सारे इलाका निवासियों। कंग साहब आपां गल करांगे तुहाडी हुण तां, क्योंकि असीं आए तां तुहाडे ई बाइक्स की गल करन, पर हुण तुहाडी शख्सियत ते भी गल्लां होणगियां, तुहाडा सारा जिहड़ा प्रोफाइल भी असीं रखांगे। अपना शोरूम की थोड़ी जी बैकग्राउंड दसो, किस तरह स्टार्ट होया तुहाडा जी? ये जी मैं 1985 च 25,000 का लोन लैके काम स्टार्ट किया सी जी। सैल्फ इंप्लायमेंट का लोन लिया सी, उस तों बाद मैं हौली हौली करते करते अपना ये कारोबार किया। 20 साल मैं बजाज आटो का भी काम किया व्हीकल्स का जी। हाँ जी, उस तों बाद हुण इलैक्ट्रिक वल हो गए हैं असी कन्वर्ट, तो सोलर एनर्जी दे नाल बचा जा सकता। सोलर नाल बिजली का बिल भी नहीं आएगा तो नाले अपना ये भी फ्री चलेगा सारा सिस्टम। आई गल मैं बहुत वधिया लगी है कि सोलर दे नाल तुहाडा सोलर का सिस्टम भी है और सोलर सिस्टम दे नाल तुसी इलैक्ट्रिसिटी प्रोड्यूस कर सकते हैं और थोड़ा ई बाइक्स भी अगे चलता है। मैं कहना भी चलो जिन्ना भी फायदा हो जाए, एक तो देखो प्रदूषण नहीं होंगे ये, सरकार भी हूँ इलैक्ट्रिकल वाले पास ही चलन लगिया है ना जी। इस करके जिदा जिदा हूँ ट्रेंड होंगे उदा ही अपन बदलना पैंता। पहला मैं देखो बजाज का बेचता सी, पेट्रोल पैंता सी जी, वो हूँ हौली हौली मैं लग रहा है भी आने वाला समा हूँ इलैक्ट्रिक का है तो आप इधर कन्वर्ट हो गए। कंग साहब की कहते कि हाँ तुम सोलर सिस्टम का भी काम कर रहे हो और नाल तुसी ई बाइक्स भी थोड़े को इलैक्ट्रिकल्स का भी थोड़ा काम है, थोड़ा बड़ा तजर्बा है, 1985 तो तुसी चला रहे हो, की कहते हो कि आने वाला समा जड़ा है अगली सदी जड़ी है वो किस तरह की होएगी, एनर्जी दे विच की कुछ होएगा? एनर्जी दे विच सर देखो सोलर एनर्जी का अपन इंडिया दे विच तां इन्नी क परमात्मा ने दित्ती हुई है भी आप यूरोपियन कंट्रीज नूं कट जाएंगे, क्योंकि सूरज इत्थे बहुत ज़्यादा रहिंदा जी, जबकि कनेडा अमेरिका यूरोपियन कंट्री दे विच बहुत सूरज की घाट रहिंदी, उत्थे बर्फ पैंदी है, ठंड भी रहिंदी है। तो इत्थे देख लो सूरज नाल आप जो मर्जी, हुण असीं तां सोलर दीआं मोटरां बहुत लाउंदे आ लोकां नूं। अच्छा, अज भी असीं सोलर की मोटर 10 पावर की आनंदपुर कलौड असी लाउणी शुरू की है। वाह, बाकी असी गुरुद्वारा दफेड़ा साहब 50 किलोवाट का असी लाया सोलर का सिस्टम, पूरा 50 किलोवाट का बड़ा प्लांट लगा जी। एक मोहाली च लग रहा 105 किलोवाट का। वाह जी वाह, 20 किलोवाट का असी लाया इंजलवर्ट च, हले हुणे हुणे परसों ही हले उन्हें कंप्लीट किया। इतने अपने प्रेम सिंह शैलर के लाया सीगा अपन ने राइस मिल के 8 किलोवाट का, परमिंदर सिंह चलाकी 8 किलोवाट का, एक स्कूल है अपना चमकौर साहब उत्थे 8 किलोवाट का, अपना की नाम बसी गुजरा जी। इस तरह बहुत प्रोजेक्ट है जी जिहड़े के लाए हैं, तो खास गल यह भी अपने को सबसिडी का भी है प्रबंध। हाँ तुसी गल कर रहे सबसिडी की, क्योंकि देखो जो सोलर सिस्टम के आती गल तो सबसिडी नाल आती है, तो सबसिडी की गल करनी जरूरी है, तो तुसी सबसिडी वाली गल थोड़ी जी मैं सबसक्राइबरस नूं बेनती है ध्यान नाल सुनियो, कंग साहब की गल ध्यान नाल सुनियो, ये सबसिडी का की सिस्टम होंदा, तो ये सबसिडी के जिहड़ा है इन्हां दा पोर्टल है पूरा और उस पर पूरी हैल्प करते हैं। कंग साहब की कहते हैं सर? ये ना
नैशनल पोर्टल से कंग इलैक्ट्रिकल रजिस्टर्ड हैगा जी, जिहड़ा कि लोगों की सहूलत वास्ते असी रजिस्टर्ड कराया जी। ये 3 किलोवाट के सिस्टम से 1 किलोवाट तो लेके 10 किलोवाट तक रेजिडेंशियल से सबसिडी आती है जी। जो 10 किलोवाट का सिस्टम है वह 95,000 है, जोड़ा अपना 1 किलोवाट तो हैगी 30,000, तो अपना तोड़ा 3 किलोवाट तो 40,000। इस तरह ही करते करते अगे जाके थोड़ी घटती है, 5 किलोवाट तो हैगी 53,000 जी। इस तरह मतलब ये काफ़ी उन्होंने कस्टमर सीधे पैसे उन्होंने अकाउंट आ जाने। ये नैशनल पोर्टल मतलब सेंटर की सबसिडी है, पंजाब गवर्नमेंट सबसिडीज़ नहीं मिलती, इस करके लोगों को बड़ा भुलेखा से भी यह जी सबसिडी मिलनी ही नहीं, वो मिली भी नहीं लोगों को बहुत ने जिन्होंने लवाए हैं। हाँ ये प्रॉब्लम आई है लोगों को। नैशनल पोर्टल से इदा भी उन्होंने पेपर वगैरह सारे भर दो, तो बाद सबसिडी उन्होंने अकाउंट च आ जाती है। ਕਿੰਨੇ ਦਿਨਾਂ 'ਚ ਆ ਜਾਂਦੀ ਹੈ ਜੀ ਆਈਡੀਆ? ਸਰ 1-2 ਮਹੀਨੇ ਲੱਗ ਜਾਂਦੇ ਨੇ। 2 ਮਹੀਨੇ ਦੇ ਸ਼ੋਰਟ ਸਪੈਨ ਹੈ, ਕੋਈ ਵੱਡਾ ਟਾਈਮ ਨਹੀਂ ਹੈ। 2 ਮਹੀਨੇ ਦੇ ਵਿੱਚ ਸਬਸਿਡੀ ਆ ਜਾਂਦੀ ਹੈ, ਆ ਜਾਂਦੀ ਹੈ। ਆਹ ਦੇਖੋ ਜੀ, ਸਬਸਿਡੀ ਪੋਰਟਲ 'ਤੇ ਰਜਿਸਟਰਡ ਹੈ, ਲਿਸਟਡ ਹੈ ਕੰਗ ਸਾਹਿਬ ਦਾ ਸ਼ੋਰੂਮ ਕੰਗ ਇਲੈਕਟ੍ਰੀਕਲਜ਼, ਔਰ ਇਸ ਕਰਕੇ ਦੇਖੋ ਤੁਹਾਡਾ ਫਾਇਦਾ ਕਰ ਰਹੇ ਹੈ ਬੱਲੇ ਬੱਲੇ ਫਿਲਮਸ ਐਂਡ ਰਿਕਾਰਡ। ਤੁਹਾਨੂੰ ਪਤਾ ਕਿ ਸਾਡੇ ਸਬਸਕ੍ਰਾਈਬਰਸ ਮੋਰਿੰਡਾ, ਖਰੜ, ਕੁਰਾਲੀ, ਰੋਪੜ, ਸ਼੍ਰੀ ਚਮਕੌਰ ਸਾਹਿਬ, ਆਨੰਦਪੁਰ ਸਾਹਿਬ, ਨੂਰਪੁਰ ਬੇਦੀ, ਅਤੇ ਇਹਨਾਂ ਇਲਾਕਿਆਂ ਦੇ ਵਿੱਚ ਤੁਸੀਂ ਸਾਨੂੰ ਦੇਖਦੇ ਹੋ, ਕੋਈ ਬਹੁਤਾ ਦੂਰ ਨਹੀਂ ਹੈ, ਬੜੀ ਸੈਂਟਰਲ ਪਲੇਸ ਹੈ ਕੰਗ ਸਾਹਿਬ ਦੀ। ਕੰਗ ਸਾਹਿਬ ਨੂੰ ਆ ਕੇ ਮਿਲੋ ਅਤੇ ਕਾਫੀ ਜਾਣਕਾਰੀ ਤੁਹਾਨੂੰ ਮਿਲੇਗੀ। ਕੰਗ ਸਾਹਿਬ, ਹੁਣ ਆਪਾਂ ਗੱਲ ਕਰਾਂਗੇ ਤੁਹਾਡੀ ਈ ਬਾਈਕਸ ਦੇ ਉੱਤੇ। ਬਾਈਕਸ ਦੇ ਵਿੱਚ ਇੱਦਾਂ ਵੀ ਮੇਰੇ ਕੋਲ ਇੱਕ ਤਾਂ ਕੈਨੈਟਿਕ ਦੀ ਡੀਲਰਸ਼ਿਪ ਹੈਗੀ ਹੈ ਜੀ, ਜਿਹੜੀ ਕੈਨੈਟਿਕ ਹੋਂਡਾ ਹੁੰਦੀ ਸੀ ਨਾ ਪਹਿਲਾਂ, ਕੈਨੈਟਿਕ ਗ੍ਰੀਨ ਇਹਨਾਂ ਨੇ ਹੁਣ ਬਣਾਇਆ ਹੋਇਆ। ਹਾਂਜੀ ਹਾਂਜੀ ਜੀ, ਉਹਦੀ ਡੀਲਰਸ਼ਿਪ ਹੈ ਕਲਸੀ ਦੀ ਹੈ ਜੀ, ਲੁਧਿਆਣੇ ਬਣਦੀ ਹੈ ਜੀ, ਮੰਤਰਾ ਦੀ ਹੈ, ਤੁਹਾਡੇ ਅਰਵਨ ਦੀ ਹੈ, 4 ਮੇਕ ਮੇਰੇ ਕੋਲ ਹੈ, 4 ਬ੍ਰੈਂਡਸ ਹੈਗੇ ਤੁਹਾਡੇ ਕੋਲ। ਹਾਂਜੀ, 45,000 ਤੋਂ ਸਟਾਰਟ ਹੋ ਜਾਂਦੀ ਹੈ ਜੀ, 45,000 ਤੋਂ ਸਟਾਰਟ ਹੋ ਕੇ ਇਹ 70,000 ਤੱਕ ਅਸੀਂ ਦਿੰਦੇ ਹਾਂ, 90 ਕਿਲੋਮੀਟਰ ਮੈਕਸੀਮਮ ਸਾਡੀ। ਮੈਂ ਇਹ ਵਿਦਆਊਟ RC ਜ਼ਿਆਦਾ ਵੇਚਦਾ। ਅੱਛਾ, ਉਹਦੀ RC ਵਗੈਰਾ ਜਿਹੜੀ ਉਹਦੀ ਲੋੜ ਨਹੀਂ ਹੈ, ਨਾ RC ਹੈ, ਨਾ ਉਹਦਾ ਹੈਗਾ ਤੁਹਾਡਾ ਨਾ ਰਜਿਸਟ੍ਰੇਸ਼ਨ ਦੀ ਲੋੜ ਹੈ, ਨਾ ਰਜਿਸਟ੍ਰੇਸ਼ਨ ਦੀ, ਲਾਇਸੈਂਸ ਦੀ ਵੀ ਲੋੜ ਨਹੀਂ ਹੈ, ਨਹੀਂ ਲਾਇਸੈਂਸ ਦੀ ਵੀ ਲੋੜ ਨਹੀਂ ਹੈ, ਪਰ ਚਲੋ ਲਾਇਸੈਂਸ ਤਾਂ ਲੈਣਾ ਚਾਹੀਦਾ, ਜੇ ਲੋੜ ਹੋਵੇ ਤਾਂ ਕਿਸੇ ਨੇ ਇੰਸ਼ੋਰੈਂਸ ਕਰਾ ਲਓ ਤਾਂ ਹੋ ਜਾਂਦੀ ਹੈ, ਇੰਸ਼ੋਰੈਂਸ ਕੀਤੀ ਜਾ ਸਕਦੀ ਹੈ। ਪ੍ਰਦੂਸ਼ਣ ਦੀ ਤਾਂ ਲੋੜ ਇਹਨੂੰ ਹੈ ਹੀ ਨਹੀਂ, ਪੋਲਿਊਸ਼ਨ ਤਾਂ ਹੈ ਹੀ ਨਹੀਂ, ਤਾਂ ਸੇਵਿੰਗ ਦਾ ਸਿਸਟਮ ਹੈ। ਕੰਗ ਸਾਹਿਬ ਰੀਅਲੀ ਨਾਲੇ ਇਹਦੀ ਸਪੀਡ ਵੀ ਘੱਟ ਹੈ, ਐਕਸੀਡੈਂਟ ਦਾ ਖਤਰਾ ਵੀ ਘੱਟ ਹੈ, ਬੱਚੇ ਵੀ ਚਲਾ ਸਕਦੇ ਹੈ, ਚਲਾ ਸਕਦੇ ਹੈ, ਵੱਧ ਉਮਰ ਵਾਲੇ ਵੀ ਚਲਾ ਸਕਦੇ ਹੈ, ਬਜ਼ੁਰਗ ਵੀ ਚਲਾ ਸਕਦੇ ਹੈ, ਚਲਾ ਸਕਦੇ ਹੈ। ਫਿਰ ਇਹਦੀ ਦੇਖੋ, ਇੱਕ 'ਚ ਲੀਥੀਅਮ ਬੈਟਰੀ ਆਉਂਦੀ ਹੈ ਜੀ, ਇੱਕ ਦੇ ਵਿੱਚ ਲੈਡ ਐਸਿਡ ਬੈਟਰੀ ਆਉਂਦੀ ਹੈ ਜੀ। ਜਿਹੜੀ ਲੀਥੀਅਮ ਬੈਟਰੀ ਹੈ ਨਾ, ਉਹ ਥੋੜ੍ਹਾ ਜਿਹਾ ਉਹਦੀ ਜ਼ਿਆਦਾ ਹੁੰਦੀ ਹੈ, ਉਹਦੀ ਵਾਰੰਟੀ ਵੀ ਹੈ ਅਤੇ ਕੋਸਟ ਵੀ ਜ਼ਿਆਦਾ ਹੈ, ਅਤੇ ਦੋਨੋਂ ਲੋਕ ਪਸੰਦ ਕਰਦੇ ਹੈ, ਜਿਹੜਾ ਕਿਸੇ ਨੂੰ ਲੋੜ ਆ ਲੈ ਜਾਂਦਾ। ਬਾਕੀ ਅਸੀਂ ਦੀਵਾਲੀ 'ਤੇ ਹੁਣ ਅਸੀਂ ਬਹੁਤ ਔਫਰ ਦੇ ਰਹੇ ਹਾਂ ਜੀ, ਜਿਹੜੀ ਕਸਟਮਰ ਨੂੰ ਪਹਿਲਾਂ ਉਹ 85,000 ਦੀ ਮਿਲਦੀ ਸੀ, ਅੱਜ ਕੱਲ੍ਹ ਉਹ ਅਸੀਂ 70,000 ਦੀ ਦੇ ਰਹੇ ਹਾਂ। 85,000 ਦੀ ਬਾਈਕ ਜਿਹੜੀ ਮਿਲਦੀ ਸੀ ਦੀਵਾਲੀ ਤੱਕ, ਦੀਵਾਲੀ ਤੱਕ, ਆਹ ਗੱਲ ਸੁਣ ਲਿਓ ਜੀ, ਦੀਵਾਲੀ ਤੱਕ, ਹਾਂ 85,000 ਦੀ ਬਾਈਕ ਜਿਹੜੀ ਮਿਲਦੀ ਸੀ 70,000 'ਚ ਕੰਗ ਸਾਹਿਬ ਦੇ ਸ਼ੋਰੂਮ ਦੇ ਵਿੱਚ, ਕੰਗ ਇਲੈਕਟ੍ਰੀਕਲਸ, ਔਰ ਮੋਰਿੰਡੇ ਦੇ ਵਿੱਚ ਹੈ, ਅਨਾਜ ਮੰਡੀ ਦੇ ਬਿਲਕੁਲ ਸਾਹਮਣੇ ਮੇਨ ਰੋਡ 'ਤੇ ਜੀ। ਬਹੁਤ ਵਧੀਆ ਜੀ, ਅਤੇ ਇਹਦੇ ਵਿੱਚ ਸਰ ਆਪਣਾ ਇਹ ਅਸੀਂ ਸੋਚਦੇ ਹਾਂ ਵੀ ਇਹਨੂੰ ਗੁਰਪੁਰਬ ਤੱਕ ਲੈ ਕੇ ਜਾਵਾਂਗੇ। ਹਾਂ, ਤਾਂ ਗੱਲ ਬਣ ਜਾਏਗੀ ਜੀ, ਕਈ ਬੰਦੇ ਰਹਿ ਜਾਂਦੇ ਦਿਵਾਲੀ ਨੂੰ, ਨਹੀਂ ਗੁਰਪੁਰਬ ਸਾਡਾ ਤਿਉਹਾਰ ਬਹੁਤ ਵੱਡਾ ਤਿਉਹਾਰ ਹੈ, ਬਾਬੇ ਦਾ ਤਿਉਹਾਰ ਹੈ, ਤੇ ਲੈ ਜਾਓ ਜੀ, ਕਰ ਦਿਓ ਅਨਾਊਂਸ ਅੱਜ ਜੀ ਫਿਰ। ਹਾਂਜੀ ਹਾਂ ਬਿਲਕੁਲ, ਅਸੀਂ ਇਹਨੂੰ ਗੁਰਪੁਰਬ ਤੱਕ ਕਹਿ ਲਓ ਜੀ, ਕੰਗ ਸਾਹਿਬ ਨੇ ਸਾਡੀ ਗੱਲ ਮੰਨ ਲਈ, ਗੁਰਪੁਰਬ ਤੱਕ ਮਾਈਂਡ ਇਹਨਾਂ ਦਾ ਪੂਰਾ ਬਣਿਆ ਹੋਇਆ ਸੀ, ਪਹਿਲਾਂ ਥੋੜ੍ਹਾ ਜਿਹਾ ਅਸੀਂ ਵੀ ਪੁਸ਼ ਕਰ ਦਿੱਤਾ, ਗੁਰਪੁਰਬ ਤੱਕ ਇਹ ਆਫਰ ਰਹੇਗੀ ਬਿਲਕੁਲ। ਦੇਖੋ, ਐਨਰਜੀ ਸੇਵਿੰਗ ਬਹੁਤ ਜ਼ਰੂਰੀ ਹੈ, ਸਾਡੇ ਇੱਕ ਤੋਂ ਬਾਅਦ ਇੱਕ, ਵਨ ਆਫਟਰ ਅਨਦਰ ਵੀ ਆਰ ਗਿਵਿੰਗ ਯੂ ਨੋ ਵਲੌਗਸ ਔਨ ਐਨਰਜੀ ਸੇਵਿੰਗ। ਔਰ ਕੰਗ ਸਾਹਿਬ ਦਾ ਸ਼ੋਰੂਮ ਮੋਰਿੰਡੇ ਦੇ ਵਿੱਚ ਹੈ, ਵਿਜ਼ਿਟ ਕਰਕੇ ਬਹੁਤ ਅੱਛਾ ਲੱਗਿਆ। ਔਰ ਖਾਸ ਚੀਜ਼ ਹੋਰ ਹੈ, ਸੋਲਰ ਸਿਸਟਮ ਦੇ ਉੱਤੇ ਵੀ ਜ਼ਰੂਰ ਇੱਕ ਵਾਰੀ ਮਾਈਂਡ ਬਣਾਇਓ ਇਸ ਦੀਵਾਲੀ 'ਤੇ, ਔਰ ਇਹਨਾਂ ਦੇ ਸ਼ੋਰੂਮ 'ਚ ਵਿਜ਼ਿਟ ਕਰਕੇ ਸਬਸਿਡੀ ਦਾ ਵੀ ਫਾਇਦਾ ਲਿਓ। ਸੋਲਰ ਸਿਸਟਮ ਦਾ ਮੈਂ ਤੁਹਾਨੂੰ ਦੱਸਾਂ ਜੀ, ਕੋਈ ਵੀ ਕਪੈਸਿਟੀ ਦਾ ਆਪਾਂ ਲਾ ਲੈਂਦੇ ਹਾਂ ਜੀ, ਉਹ ਆਪਣੀ ਕੋਸਟ 3 ਸਾਲ 'ਚ ਕੱਢ ਦਿੰਦਾ। 3 ਸਾਲ 'ਚ ਤੁਹਾਡਾ ਬ੍ਰੇਕਿਵਨ ਆ ਜਾਂਦਾ, ਬ੍ਰੇਕਿਵਨ ਆ ਜਾਂਦਾ, ਫਿਰ 25 ਸਾਲ ਉਹਦੀ ਵਾਰੰਟੀ ਹੁੰਦੀ ਆ ਜੀ, 22 ਸਾਲ ਆਪਾਂ ਉਹਦੀ ਫਰੀ ਇੰਜੋਏ ਕਰਦੇ ਹਾਂ। 3 ਸਾਲ 'ਚ ਜਿਵੇਂ ਮੰਨ ਲਓ ਇਹ 1 ਕਿਲੋਵਾਟ 5 ਯੂਨਿਟਾਂ ਪਰ ਡੇ ਬਣਾਉਂਦਾ ਜੀ, ਜੇ ਆਪਾਂ 5 ਕਿਲੋਵਾਟ ਦਾ ਲਾਇਆ ਤਾਂ 25 ਯੂਨਿਟਾਂ ਪਰ ਡੇ ਬਣਨੀਆਂ, 25 ਯੂਨਿਟਾਂ ਦਾ ਮਤਲਬ ਹੋ ਗਿਆ ਮਹੀਨੇ ਦੀਆਂ 25 × 30 750 ਜੀ,
750 यूनिट थोड़ी वो होगी, 600 सरकार 300 सरकार ने देती ते अपना काम बन गया। ये तो नाइस इन्वेस्टमेंट है। हाँ ये जे किसी दे ना 300 वध तो भी यूनिट होंगी है, 600 यूनिट माफ है ना जी, वो अगले दी आउंदी है जी, मेरे तो 1000 आउंदी है, 3000 दे आ जाना बिल। हाँ सोलर 2 किलोवाट का ला लवे तो ब्रेक इवन आ जाएगा, 2 किलोवाट का सोलर लगा लो ब्रेक इवन आ जाएगा, 10 यूनिट उन्हें तैयार कर देनी है, बाकी सरकार ने दे देनी है। अंक साहब बहुत वधिया एक्सप्लेन करता तुसी, ये बहुत वधिया, देखो इन्वेस्टमेंट एक तरीके की। हाँ। मैं एक्सपेंडिचर नहीं कहता, कुछ होंगे ने खर्चे साडे एक्सपेंडिचर, कुछ होंगे इन्वेस्टमेंट, इन्वेस्टमेंट वो होंगे ने जिस दे विच सानू फायदा होंगे, खर्चे होंगे असी खर्च ते गल खत्म करती, तो सोलर दे विच घाटा बिल्कुल नहीं है, बड़ी वधिया इन्वेस्टमेंट है। अपनी मोहाली दे विच RSK सोलर दे नाँ ते डिस्ट्रीब्यूशन है UTL दी, कित्थे है जी, किहड़े मोहाली, 8B जी, 8B E203 मोहाली ਦੇ ਵਿੱਚ ਜੀ। ਮੋਹਾਲੀ ਵਾਲੇ ਵੀ ਸਾਡੇ ਸਬਸਕ੍ਰਾਈਬਰ ਬਹੁਤ ਹੈ ਜੀ। ਹਾਂਜੀ ਉਹ ਮੋਹਾਲੀ 8B E203 ਤੇ ਆ ਜਾਓ ਜੀ, ਤੇ ਫੋਨ ਨੰਬਰ ਮੇਰਾ ਤੁਹਾਨੂੰ ਪਤਾ ਹੀ ਹੈ, 94-170-3347 98-152-93-347। ਵਾਹ, ਜਿਹੜਾ ਮਰਜ਼ੀ ਜਦ ਮਰਜ਼ੀ ਫੋਨ ਕਰੋ, ਸਾਰੀ ਸਰਵਿਸ ਪੂਰੀ ਪ੍ਰੋਪਰ ਮਿਲੂਗੀ। ਬਾਕੀ ਤੁਸੀਂ ਜਦੋਂ ਕਸਟਮਰ ਆਏਗਾ ਜਾਂ ਕਿਸੇ ਕਸਟਮਰ ਸਾਡੇ ਵਿਊਅਰਸ ਨੂੰ ਪੁੱਛ ਲਿਓ ਜਿਨ੍ਹਾਂ ਨੇ ਕੰਮ ਸਾਡੇ ਨਾਲ ਕੀਤਾ 1985 ਤੋਂ, ਬਾਕੀ ਤਾਂ ਕਸਟਮਰ ਦੱਸਣਗੇ, ਆਪਣਾ ਤਾਂ ਹਰੇਕ ਬੰਦਾ ਕਹਿੰਦਾ ਹੀ ਹੁੰਦਾ ਵੀ ਮੇਰਾ ਵਧੀਆ। ਇੱਕ ਗੱਲ ਕਹਾਂ ਜੀ, ਮੈਂ ਕਹਿੰਦਾ ਉਂਝ ਤਾਂ ਸਭ ਅਸੀਂ ਇੱਕ ਜੇ ਹਾਂ, ਪਰ ਵੱਖਰੀ ਗੱਲ ਸਲੀਕੇ ਦੀ, ਮੰਜ਼ਿਲ ਮੱਥਾ ਆ ਚੁੰਮਦੀ ਜੇ ਜਾਚ ਵੱਲ ਤਰੀਕੇ ਦੀ, ਉਹੀ ਉਹ ਮੰਜ਼ਿਲਾਂ ਸਰ ਕਰਦੇ ਜੋ ਸਰਦੀ ਗਰਮੀ ਸਹਿੰਦੇ, ਹਿੰਮਤ ਅਤੇ ਦਲੇਰੀ ਵਾਲੇ ਤੁਰਦੇ ਰਹਿੰਦੇ ਨਹੀਂ ਬਹਿੰਦੇ, ਅਸਮਾਨਾਂ ਨੂੰ ਛੂਹਣ ਵਾਲੇ ਕਦੇ ਖਲੋਤੇ ਨਹੀਂ ਰਹਿੰਦੇ। ਕੰਗ ਸਾਹਿਬ 25,000 ਦਾ ਲੋਨ ਲੈ ਕੇ ਤੁਸੀਂ ਕੰਮ ਸ਼ੁਰੂ ਕੀਤਾ, ਅੱਜ ਤੁਹਾਡਾ ਮਰੰਡੇ ਦੇ ਵਿੱਚ ਪੂਰੇ ਇਲਾਕੇ ਦੇ ਵਿੱਚ ਨਹੀਂ, ਇਹ ਤੁਹਾਡਾ ਬੜੱਪਣ ਹੈ। ਤਾਂ ਇਹ ਜਿਹੜਾ ਤੁਸੀਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ 'ਚ, ਕਿਉਂਕਿ ਅਸੀਂ ਚੈਨਲ ਦੇ ਉੱਤੇ ਮੋਟੀਵੇਸ਼ਨਲ ਗੱਲਾਂ ਕਰਦੇ ਹਾਂ ਜੀ, ਅਸੀਂ ਲੋਕਾਂ ਨੂੰ ਮੋਟੀਵੇਸ਼ਨ ਦਿੰਦੇ ਹਾਂ। ਅੱਜ ਯੂਥ ਬਾਹਰ ਜਾ ਰਿਹਾ, ਧੜਾ ਧੜ ਪੰਜਾਬ ਖਾਲੀ ਹੋ ਰਿਹਾ, ਅਤੇ ਕਈ ਲੋਕ ਤਾਂ ਇਹ ਵੀ ਕਹਿੰਦੇ ਆ ਵੀ ਪੰਜਾਬ ਖਾਲੀ ਹੋ ਗਿਆ। ਤਾਂ ਇਹ ਜਿਹੜਾ ਸਿਸਟਮ ਹੈ ਕਿ ਇਹ ਯੂਥ ਨੂੰ ਪਤਾ ਲੱਗੇ ਕਿ ਛੋਟੀ ਜਿਹੀ ਅਮਾਊਂਟ ਦੇ ਨਾਲ ਇੱਕ ਹੰਬਲ ਸਟਾਰਟ ਕਰਕੇ ਇਸ ਮੁਕਾਮ ਤੱਕ ਪਹੁੰਚਿਆ ਜਾ ਸਕਦਾ। ਇੱਕ ਤੁਹਾਡੇ ਚੈਨਲ 'ਤੇ ਛੋਟੀ ਜਿਹੀ ਹੋਰ ਗੱਲ ਰਿਕੁਐਸਟ ਕਰਨੀ ਚਾਹੁੰਦਾ ਜੀ, ਮੈਂ ਖੇਤੀ ਦਾ ਵੀ ਛੋਟਾ ਮੋਟਾ ਕੰਮ ਕਰਦਾ। ਆਹਾ, ਅੱਛਾ। ਉਹਦੇ ਵਿੱਚ ਮੈਂ ਪਿਛਲੇ 20 ਸਾਲਾਂ ਤੋਂ ਕਦੇ ਪਰਾਲੀ ਨੂੰ ਅੱਗ ਨਹੀਂ ਲਾਈ। ਕਮਾਲ ਹੈ। ਅਤੇ ਨਾਲ ਦੀ ਨਾਲ ਸੁਪਰ ਸੀਡਰ ਨਾਲ ਅਸੀਂ ਕਣਕ ਬੀਜ ਦਿੰਦੇ ਹਾਂ, ਅਤੇ ਡਾਇਆ ਵੀ ਨਹੀਂ ਪਾਇਆ। ਇਹ ਜ਼ਰੂਰ ਆਪਣੇ ਵਿਊਅਰਸ ਨੂੰ ਕਿਹੋ ਵੀ ਇਹ ਕਰਕੇ ਦੇਖੋ, ਜਾਂ ਸਾਡਾ ਫਾਰਮ ਦੇਖਿਆ ਹੋ, ਉਹਦੇ 'ਚ ਪਤਾ ਲੱਗ ਜੂਗਾ। ਪਾਪੂਲਰਾਂ ਦੇ ਵਿੱਚ ਕਣਕ ਜੀਰੀ ਜੀਰੀ ਵੀ ਹੁੰਦੀ ਹੈ, ਇਹ ਇੱਕ ਅਲੱਗ ਮੈਟਰ ਹੈ। ਇਹ ਚਲੋ ਅੱਜ ਆਪਾਂ ਇਹ ਮੈਟਰ ਨਹੀਂ, ਜਦੋਂ ਮੈਂ ਇੱਥੇ ਵਲੌਗ ਕਰਨ ਆਇਆ ਨਾ ਜੀ, ਤਾਂ ਮੈਂ ਤਾਂ ਮੇਰਾ ਸਾਰਾ ਕੰਟੈਂਟ ਜਿਹੜਾ ਨਾ ਬਦਲ ਗਿਆ, ਮੈਂ ਕੁਛ ਹੋਰ ਸੋਚ ਕੇ ਆਇਆ ਸੀਗਾ, ਕੰਟੈਂਟ ਤੁਹਾਡੀ ਸ਼ਖਸੀਅਤ ਦੇ ਦੁਆਲੇ ਘੁੰਮ ਗਿਆ। ਆ ਜਿਹੜਾ ਤੁਸੀਂ ਪਰਾਲੀ ਵਾਲੀ ਗੱਲ ਕਰ ਦਿੱਤੀ, ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ, ਬਿਲਕੁਲ ਨਹੀਂ ਲਾਉਣੀ ਚਾਹੀਦੀ। ਐਜ ਏ ਕਿਸਾਨ ਮੈਂ ਕਹਿ ਰਿਹਾ, ਰਿਕੁਐਸਟ ਕਰ ਰਿਹਾ ਵੀ ਇਹਦੇ ਨਾਲ ਆਪਾਂ ਨੂੰ ਡਬਲ ਨੁਕਸਾਨ ਹੈ। ਇੱਕ ਤਾਂ ਪਰਾਲੀ ਨੂੰ ਪਹਿਲਾਂ ਅੱਗ ਲਾਉਂਦੇ ਹਾਂ, ਫਿਰ ਉਹਨੂੰ ਔਰ ਖਰਚਾ ਉਨਾ ਹੀ ਹੁੰਦਾ, ਮੈਂ ਵੀ ਕਰਦਾ, ਖਰਚਾ ਉਨਾ ਹੀ ਹੁੰਦਾ, ਖਰਚਾ ਬਰਾਬਰ ਹੀ ਹੈ, ਖਰਚਾ ਬਰਾਬਰ ਹੀ ਹੈ। ਬਰਾਬਰ ਮੈਂ ਤੁਹਾਨੂੰ ਦੱਸ ਵੀ ਦਿੰਦਾ, ਜ਼ਿਮੀਂਦਾਰ ਕਈ ਕਹਿਣਗੇ ਵੀ ਇਹ ਤਾਂ ਜੀ ਤਕੜਾ ਬੰਦਾ ਹੈ ਜੀ, ਇਹ ਤਾਂ ਬੜਾ ਟਰੈਕਟਰ ਹੈ ਜੀ, ਇਹਦੇ ਕੋਲ ਮੇਰੇ ਕੋਈ ਬੜਾ ਟਰੈਕਟਰ ਨਹੀਂ ਹੈ, 2,000 ਰੁਪਏ ਪਰ ਸੁਪਰ ਸੀਡਰ ਲਿਆ ਕੇ ਮੈਂ ਬਚਵਾ ਲਊਂਗਾ। ਹਾਂ, ਜੇ ਕਿਸਾਨ ਨੇ ਪਹਿਲਾਂ ਉਹਨੂੰ ਕਟਾਈ ਕਰਾਈ, ਫਿਰ ਉਹ 'ਚ ਕਟਰ ਮਾਰਿਆ, ਫਿਰ ਉਹਦੇ ਵਿੱਚ ਉਹਨੂੰ ਅੱਗ ਲਾਈ, ਫਿਰ ਉਹਨੂੰ ਵਾਹਿਆ, ਫਿਰ ਡਿੱਲ ਕੀਤਾ, ਉਹਦੇ ਪਰ ਵੀ 1500-1600 ਖਰਚਾ ਆਉਂਦਾ ਮੈਨੂੰ ਪੱਕਾ ਪਤਾ। ਬਿਲਕੁਲ, 500 ਪਿੱਛੇ ਆਪਾਂ ਕਿਉਂ ਨਾਲੇ ਸਰਕਾਰ ਦੇ ਗੈਰ ਕਾਨੂੰਨੀ ਹੋ ਗਿਆ, ਰੈਡ ਲਾਈਨ 'ਚ ਆਉਂਦੇ ਹਾਂ, ਆਪਣਾ ਰਿਕਾਰਡ ਖਰਾਬ ਕਰਦੇ ਹਾਂ, ਰੈਵਨਿਊ ਰਿਕਾਰਡ ਖਰਾਬ ਕਰਦੇ ਹਾਂ, ਫਿਰ ਆਪਣੇ ਬੱਚਿਆਂ ਨੂੰ ਧੂੰਏ 'ਚ ਮਾਰਦੇ ਹਾਂ, ਇਹ ਮਾੜੀ ਗੱਲ ਹੈ ਬਹੁਤ। ਇਹ ਨਾ ਆਪਾਂ ਨੂੰ, ਮੈਂ ਤਾਂ ਕਹਿੰਦਾ ਰਹਿੰਦਾ ਹੁੰਦਾ, ਕਈ ਬੰਦਿਆਂ ਨੇ ਤਾਂ ਸਾਨੂੰ ਦੇਖ ਕੇ ਡਾਇਆ ਪਾਉਣਾ ਛੱਡਤਾ। ਡਾਇਆ ਤਾਂ ਬਹੁਤ ਇੱਕ ਕੈਂਸਰ ਹੈ ਜੀ, ਡਾਇਆ ਕੈਂਸਰ ਦਾ ਕਾਰਨ ਵੀ ਇਹੀ ਹੋ ਰਿਹਾ, ਕੈਂਸਰ ਦਾ ਕਾਰਨ ਜਿਹੜਾ ਡਾਇਆ ਧੂੰਆਂ ਪ੍ਰਦੂਸ਼ਣ ਹੈ ਸਾਰਾ ਕਾਰਨ। ਬਹੁਤ ਵਧੀਆ ਗੱਲਾਂ ਕੀਤੀਆਂ ਜੀ ਤੁਸੀਂ, ਬਸ ਬਾਕੀ ਬਿਲਕੁਲ ਇੱਕੋ ਮੈਨ ਕਹਿ ਸਕਦੇ ਅਸੀਂ ਤੁਹਾਨੂੰ, ਬਿਲਕੁਲ ਨਹੀਂ ਉਹ ਤੁਸੀਂ ਦੇਖਿਆ, ਮਿਲਾਂਗੇ ਸਾਡੇ ਸਬਸਕ੍ਰਾਈਬਰਸ ਦੇ ਨਾ, ਇਹ ਬੜੇ ਬਹੁਤ ਵਧੀਆ ਬੰਦੇ ਆ ਜੀ, ਇਹਨਾਂ ਨੇ ਕਮੈਂਟ ਕਰ ਕਰਕੇ, ਚੋਪੜਾ ਸਾਹਿਬ ਤੁਸੀਂ ਉਹ ਪਾਇਆ ਨਹੀਂ, ਉਹ ਫਾਰਮ ਹਾਊਸ ਕੰਗ ਸਾਹਿਬ ਦਾ ਨਹੀਂ ਦਿਖਾਇਆ, ਦਿਖਾਵਾਂਗੇ ਅਸੀਂ ਇਹ ਸਾਰਾ ਸਿਸਟਮ, ਵੱਖਰਾ ਵਲੌਗ ਵੀ ਕਰਾਂਗੇ। ਦੇਖੋ ਜੀ, ਇਸ ਅਜਿਹੀਆਂ ਸ਼ਖਸੀਅਤਾਂ ਨੂੰ ਮਿਲਣਾ ਮਿਲਾਉਣਾ ਸਾਡਾ ਫਰਜ਼ ਹੈ, ਆਫਟਰ ਆਲ ਵੀ ਆਰ ਵਰਕਿੰਗ ਔਨ ਕਨੈਕਟਿੰਗ ਪੀਪਲ
ट्रेडिशनल कल्चर एंड हैरीटेज कंग साहब की एक एक गल वजनदार है। सोलर सिस्टम ई बाइक्स के नाल पराली के उत्ते इन्होंने गल्लां कीतियां, नोट कर लो एक एक गल। और वधेरे जानकारी दे लई डिस्क्रिप्शन दे विच कंग साहब के नंबर दिते ने, एक बार कंग साहब नंबर फिर बोलणगे, ध्यान नाल सुन लियो, संपर्क करो। कंग साहब नंबर बोल दो जी। नंबर अपना है जी 9852-93-347। गुड। दूसरा नंबर भी 9815293347। गुड। दूसरा है जी 9417030347। लो जी 94170। बहुत चंगा लगे कंग साहब मिलके, बहुत बहुत शुक्रिया जी, बहुत बहुत मेहरबानी।